ਕੋਈ ਵੀ ਪੋਸਟ ਸੋਸ਼ਲ ਮੀਡੀਆ ਤੇ ਪਾਈ ਹੋਵੇ ਉਹਦੇ ਥੱਲੇ ਕਮੈਂਟਸ ਦੀ ਝੜੀ ਲੱਗ ਜਾਂਦੀ ਆ, ਡਿਪੋਰਟ them 100%। ਇਹ ਕਿੰਨੇ ਕੁ ਰਿਸੋਰਸਿਸ ਕੈਨੇਡਾ ਦੇ ਕੋਲ ਹੈਗੇ ਆ ਕਿ ਇਹ ਡਿਪੋਰਟ ਕਰ ਸਕੇ, ਤੇ ਟੈਕਸਪੇਅਰਸ ਦੀ ਮਨੀ ਕਿੰਨੀ ਕੁ ਲੱਗਦੀ ਹੈ ਜਦੋਂ when it comes to deportation? Last year, let's say, one of the deportation numbers maybe 13-15,000 ਤੱਕ ਪਹੁੰਚੇ ਸੀ 2024। ਇਸ ਸਾਲ ਉਹ 20,000 ਕਹਿ ਰਹੇ ਨੇ, 20,000 people। ਤੇ ਕੁਝ ਇਦਾਂ ਦਾ ਵੀ ਹੈ ਜਿਹਦੇ ਨਾਲ ਕਿ ਤੁਸੀਂ PR ਵੀ ਵਾਪਸ ਲੈ ਸਕਦੇ ਹੋ ਕਿਸੇ ਵਿਅਕਤੀ ਦੀ। They're not thinking anymore। ਉਹ ਸੋਚਦੇ ਕਿ ਹਰ immigrant ਨੂੰ ਅਸੀਂ ਨਿਕਾਲਣਾ ਚਾਹੁੰਦੇ ਨੇ। ਇੰਡੀਆ ਤੋਂ ਆਉਣ ਵਾਲੇ ਸਟੂਡੈਂਟਸ ਦੀ ਗਿਣਤੀ ਤਾਂ ਕਾਫੀ ਘਟ ਗਈ ਆ, ਉਹਨਾਂ ਦਾ ਰਿਫਿਊਜ਼ਲ ਰੇਟ ਵੀ ਪਹਿਲਾਂ ਨਾਲੋਂ ਹਾਈ ਆ। Absolutely, I think almost 78-80% refusal rate। ਬੇਸ਼ੱਕ ਉਹ ਇੰਟਰਨੈਸ਼ਨਲ ਸਟੂਡੈਂਟ ਆਪਣੀ ਪੜ੍ਹਾਈ ਪੂਰੀ ਕਰ ਚੁੱਕਾ ਹੈ, ਨਾਓ ਹੀ ਔਰ ਸ਼ੀ ਹੈਜ਼ ਪੋਸਟ ਗ੍ਰੈਜੂਏਟ ਵਰਕ ਪਰਮਿਟ, ਪਰ ਉਹਨਾਂ ਨੂੰ ਹਜੇ ਵੀ ਇੰਟਰਨੈਸ਼ਨਲ ਸਟੂਡੈਂਟ ਹੀ ਕਿਹਾ ਜਾਂਦਾ। ਵਾਟ ਡੂ ਯੂ ਥਿੰਕ ਆਫ ਦਿਸ? Public media ਹੁਣ international students ਨੂੰ villains ਬਣਾ ਰਹੇ ਨੇ। They're villainizing international students। TikTok ਤੇ videos ਤੇ Instagram videos ਤੇ in person racist ਗੱਲਾਂ ਕਰਨ ਨੂੰ ਤਿਆਰ ਹੈਗੇ ਨੇ comfortably। ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ ਸਾਡੇ ਨਾਲ ਐਡਵੋਕੇਟ ਜਤਨ ਸ਼ੋਰੀ ਸ਼ਾਮਲ ਹੋ ਰਹੇ ਨੇ। ਇਮੀਗ੍ਰੇਸ਼ਨ ਮਾਮਲਿਆਂ ਦੇ ਵਕੀਲ ਨੇ ਤੇ ਇਮੀਗ੍ਰੇਸ਼ਨ ਦੇ ਵਿੱਚ ਕੁਝ ਨਵੀਆਂ ਅਪਡੇਟਸ ਆਈਆਂ ਨੇ, ਉਹਨਾਂ ਬਾਰੇ ਗੱਲ ਕਰਨਗੇ। ਜਤਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਥੈਂਕ ਯੂ ਫॉर ਜੁਆਇਨਿੰਗ ਅਸ। Good morning, Dharmpreet। Happy Monday। ਯੈਸ, ਹੈਪੀ ਮੰਡੇ। ਸੋ ਕਿਹੜੀਆਂ ਚੇਂਜਸ ਆ ਰਹੀਆਂ when it comes to international students and temporary foreign workers in Canada? Well, you know, ਕਾਫੀ ਹੁਣ ਸਾਨੂੰ ਕਾਫੀ ਗੱਲਾਂ ਹੁਣ ਕਲੀਅਰ ਹੋ ਗਈ ਕਿਉਂਕਿ ਪਿਛਲੇ ਮਹੀਨੇ ਇਮੀਗ੍ਰੇਸ਼ਨ ਲੈਵਲਸ ਪਲਾਨ ਦੀ ਅਨਾਉਂਸਮੈਂਟ ਹੋਇਆ ਸੀ। ਆਈ ਨੋ ਮੈਂ on air ਵੀ ਆਇਆ ਸੀ, ਉਹਦੇ ਥੋੜਾ ਮੋਟਾ ਗੱਲਾਂ ਵੀ ਕੀਤਾ ਸੀ। But now as the weeks are going on, ਹੋਰ changes announced ਹੋ ਰਹੇ ਨੇ। For example, now ਜੋ provincial attestation letters ਜੋ ਹੈਗੇ ਨੇ ਸਰਕਾਰ ਕੇ ਨੇ starting in January 2026, ਜੋ ਮਾਸਟਰ ਸਟੂਡੈਂਟਸ ਜੋ PhD ਪ੍ਰੋਗਰਾਮਸ ਦੇ ਵਿੱਚ ਐਡਮਿਸ਼ਨ ਕਰਵਾਉਣਾ ਚਾਹੁੰਦੇ ਨੇ ਉਹਨਾਂ ਦਾ ਹੁਣ provincial attestation letter ਦਾ ਕੋਈ ਜ਼ਰੂਰੀ ਨਹੀਂ ਹੋਗਾ, which is interesting ਕਿਉਂਕਿ ਹਜੇ ਵੀ ਜੋ ਦੂਜੇ ਪ੍ਰੋਗਰਾਮਸ ਦੇ ਵਿੱਚ ਹੈਗੇ ਨੇ I assume university ਦੇ ਵਿੱਚ ਜੋ bachelor programs ਜਾਂ ਜੋ college programs, training programs ਦੀ admission ਉਹ ਲੈ ਰਹੇ ਨੇ ਹਜੇ ਵੀ same requirements ਹੈਗੇ ਨੇ। and ਕਿਉਂਕਿ ਅਸੀਂ ਹੁਣ ਅਲਬਰਟਾ ਵਿੱਚ ਬੈਠੇ ਨੇ and ਅਸੀਂ ਗਵਰਨਮੈਂਟ ਨੇ ਇਹ ਵੀ ਅਨਾਉਂਸ ਕੀਤਾ ਸੀ ਕਿ ਹਰ ਪ੍ਰੋਵਿੰਸ ਵਿੱਚ ਕਿੰਨੇ spaces ਉਹਨੇ ਦਿੱਤਾ। and I guess in Alberta ਦੇ ਵਿੱਚ ਉਹਨੇ ਕਿਹਾ ਸੀ ਕਿ approximately 20,000 ਜਗ੍ਹਾ ਹੋਣਗੇ schools ਦੇ ਵਿੱਚ, which is a very big drop। I think ਸਾਰੇ ਇਹ ਜਾਣਦੇ ਨੇ, but again ਸ਼ਾਇਦ policy ਦਾ reason ਇਹ ਹੈਗਾ ਕਿਉਂਕਿ ਪਿਛਲੇ ਸਾਲ ਉਹਨਾਂ ਨੇ total admission numbers review ਕੀਤਾ ਸੀ and almost around the same admissions, 180,000 or so ਉਹਨਾਂ ਦਾ ਇਸ ਸਾਲ ਦੀ admissions ਹੋਏ ਸੀ। so big drop ਕਿਉਂਕਿ ਪਿਛਲੇ ਸਾਲ I guess 3 ਲੱਖ admissions ਹੋਏ ਸੀ। so it seems like ਇੱਕ ਗੱਲ ਤਾਂ clear ਆ, ਕਾਫੀ study permit refusals ਮਿਲਣਾ ਕਿਉਂਕਿ I don't know right now at least ਕਿ ਕਿੰਨੇ applications ਹੁਣ ਬਣ ਰਹੇ ਨੇ throughout the whole world, but it's clear ਕਿ to a certain degree ਇਹ ਥੋੜ੍ਹਾ ਜਿਹਾ ਹੁਣ race ਬਣੂਗੀ। ਜੇ ਤੁਸੀਂ ਇੱਥੇ ਕੈਨੇਡਾ ਵਿੱਚ college university admission ਕਰਵਾਉਣਾ ਚਾਹੁੰਦੇ ਨੇ it's a little bit of a race। but again ਹੁਣ ਥੋੜਾ ਜਿਹਾ ਜ਼ਿੰਮੇਦਾਰੀ I think universities and colleges ਦੇ ਉੱਤੇ ਵੀ ਹੁਣ ਪੈ ਗਿਆ। they're now responsible for their own admissions as well। so let's see ਕਿ 2026 ਵਿੱਚ ਇਹ ਪ੍ਰੋਗਰਾਮ ਦਾ ਹਾਲਤ ਕੀ ਬਣਦਾ। but ਤੇ ਇੰਡੀਆ ਤੋਂ ਆਉਣ ਵਾਲੇ ਸਟੂਡੈਂਟਸ ਦੀ ਗਿਣਤੀ ਤਾਂ ਕਾਫੀ ਘਟ ਗਈ ਆ, ਉਹਨਾਂ ਦਾ ਰਿਫਿਊਜ਼ਲ ਰੇਟ ਵੀ ਪਹਿਲਾਂ ਨਾਲੋਂ ਹਾਈ ਆ। Absolutely, I think ਉਹ ਆਰਟੀਕਲ ਆਇਆ ਸੀ ਸ਼ਾਇਦ CBC CTV ਦੇ ਵਿੱਚ almost 78-80% refusal rate। yes, ਇੱਦਾਂ ਸੋਚਣਾ I remember COVID ਤੋਂ ਪਹਿਲੇ I don't have the data now and I kind of wish I did, maybe next session I'll have it, but COVID ਤੋਂ ਪਹਿਲੇ ਜੋ visitor visa ਦੇ applications ਹੁੰਦੇ ਸੀ ਬਸ ਦਿੱਲੀ ਆਫਿਸ ਥਰੂ ਜੋ processing ਹੁੰਦਾ ਸੀ it was 1.4 million applications just for India। so naturally India ਦਾ ਸਭ ਤੋਂ ਵੱਡਾ population ਹੈਗੀ, they'll have the highest number of attempts to make the application, but there's no doubt that I think government ne
ਥੋੜਾ ਮੋਟਾ ਫੈਸਲਾ ਇਹ ਬਣਾਏ ਕਿ ਉਹ ਥੋੜਾ ਜਿਹਾ ਡਾਈਵਰਸਿਫਾਈ ਵੀ ਕਰਨਾ ਚਾਹੁੰਦੇ ਨੇ yeah ਪੂਰਾ ਦੁਨੀਆ ਤੋਂ ਰਾਈਟ yes and ਜਿਹੜੇ ਅੱਜ ਇੱਕ ਸਵੇਰੇ ਆਰਟੀਕਲ ਆਇਆ ਸੀ ਕਿ ਇੰਟਰਨੈਸ਼ਨਲ ਸਟੂਡੈਂਟਸ ਜਿਨ੍ਹਾਂ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਦਸੰਬਰ 31 ਨੂੰ 30,000 ਤੋਂ ਉੱਪਰ ਇੰਟਰਨੈਸ਼ਨਲ ਸਟੂਡੈਂਟ ਨੇ ਉਹ ਅਤੇ ਪਿਛਲੇ ਸਾਲਾਂ ਤੋਂ ਵੀ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਤੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਨੇ ਓਨਲੀ ਲਿਮਿਟਿਡ ਨੰਬਰ ਸੀ ਜਿਨ੍ਹਾਂ ਨੇ ਰੀਨਿਊ ਕਰਾਏ ਵਰਕ ਪਰਮਿਟ ਜਾਂ ਆਪਣਾ ਸਟੇਟਸ ਚੇਂਜ ਕੀਤਾ ਬਾਕੀਆਂ ਦਾ ਕੀ ਹੋਇਆ ਨੋਬਡੀ ਨੋਜ਼ ਸੋ ਅਤੇ ਇੱਕ ਜਿਹੜੀ ਹੋਰ ਗੱਲ ਆ ਕਿ ਬੇਸ਼ੱਕ ਉਹ ਇੰਟਰਨੈਸ਼ਨਲ ਸਟੂਡੈਂਟ ਆਪਣੀ ਪੜ੍ਹਾਈ ਪੂਰੀ ਕਰ ਚੁੱਕਾ ਆ ਨਾਓ ਹੀ ਔਰ ਸ਼ੀ ਹੈਜ਼ ਪੋਸਟ ਗ੍ਰੈਜੂਏਟ ਵਰਕ ਪਰਮਿਟ ਪਰ ਉਹਨਾਂ ਨੂੰ ਹਜੇ ਵੀ ਇੰਟਰਨੈਸ਼ਨਲ ਸਟੂਡੈਂਟ ਹੀ ਕਿਹਾ ਜਾਂਦਾ ਵਟ ਡੂ ਯੂ ਥਿੰਕ ਆਫ ਦਿਸ ਇਟਸ ਵੈਰੀ ਇੰਟਰਸਟਿੰਗ ਕਿ ਹੁਣ ਪਬਲਿਕ ਮੀਡੀਆ ਦੇ ਵਿੱਚ ਇਸ ਤਰੀਕੇ ਨਾਲ ਇਹ ਵਰਕ ਪਰਮਿਟ ਦਾ ਜੋ ਹਾਲਤ ਹੁਣ ਬਣ ਰਿਹਾ ਉਹ ਇੰਟਰਨੈਸ਼ਨਲ ਸਟੂਡੈਂਟ ਥੋੜ੍ਹਾ ਜਿਹਾ ਮਾਰਕੀਟਿੰਗ ਇਹ ਬਣ ਰਿਹਾ ਇਟਸ ਆਲਮੋਸਟ ਐਜ਼ ਇਫ ਪਬਲਿਕ ਮੀਡੀਆ ਹੁਣ ਇੰਟਰਨੈਸ਼ਨਲ ਸਟੂਡੈਂਟਸ ਨੂੰ ਵਿਲਨਸ ਬਣਾ ਰਹੇ ਨੇ they're villainizing international students. Naturally, I suspect ਕਿ ਜੋ general public ਹੁੰਦੇ ਨੇ ਉਹ post grad work permit ਦੇ ਬਾਰੇ ਕੁਝ ਨਹੀਂ ਜਾਣਦੇ ਉਹ ਬਸ international student ਦੀ ਗੱਲਾਂ ਸੁਣਦੇ ਨੇ and ਇੱਥੇ ਉਹਨਾਂ ਦਾ ਆਪਣਾ opinions ਬਣਦੇ ਨੇ ਕਿ immigration ਵਿੱਚ ਕੀ ਖਰਾਬ ਗੱਲਾਂ ਹੈਗੇ ਨੇ ਕਿਸ ਬੰਦੇ ਦੇ ਹੁਣ ਅਸੀਂ blame ਲਗਾਉਣਾ ਚਾਹੀਦਾ and this type of media coverage supports that. It is very negative ਕਿ ਤੁਸੀਂ ਕਹਿ ਸਕਦੇ ਨੇ ਕਿ ਓਕੇ ਐਕਸ ਇੰਟਰਨੈਸ਼ਨਲ ਸਟੂਡੈਂਟਸ ਹੁਣ ਵਾਪਸ ਜਾਣ ਨੂੰ ਨਹੀਂ ਤਿਆਰ ਹੈਗੇ ਨੇ ਬੇਸਿਕਲੀ ਇਹ ਹੁਣ ਇਮੋਸ਼ਨਸ ਉਹ ਥੋੜ੍ਹਾ ਜਿਹਾ ਪੋਕ ਕਰ ਰਹੇ ਨੇ ਰਾਈਟ ਬਟ ਦ ਰਿਐਲਿਟੀ ਇਜ਼ ਦਿਸ ਐਂਡ ਆਈ ਥਿੰਕ ਸਾਡੀ ਕਮਿਊਨਿਟੀ ਵਿੱਚ ਇਹ ਗੱਲ ਲੋਕ ਬਹੁਤ ਵਧੀਆ ਜਾਣਦੇ ਨੇ ਕਿ ਇੰਟਰਨੈਸ਼ਨਲ ਸਟੂਡੈਂਟਸ ਜੋ ਹੈਗੇ ਸੀ ਉਹਨਾਂ ਦਾ ਪੋਸਟ ਗ੍ਰੈਡ ਵਰਕ ਪਰਮਿਟ ਡੈਫੀਨਿਟਲੀ 2-3 ਸਾਲ ਪਹਿਲੇ ਮਿਲਿਆ ਸੀ ਨਾਓ ਇਟਸ ਅਬਾਊਟ ਟੂ ਐਕਸਪਾਇਰ ਸਿੰਪਲ ਐਂਡ ਜੋ ਗਵਰਨਮੈਂਟ ਦਾ ਸੋਚ ਹੈਗੀ ਆ ਉਹ ਕਹਿ ਰਹੇ ਸੀ ਕਿ ਆਪਣਾ ਜੋ ਇਮੀਗ੍ਰੇਸ਼ਨ ਲੈਵਲਸ ਪਲਾਨ ਅਸੀਂ ਬਣਾਇਆ ਸੀ ਇੱਦਾਂ ਸੋਚੀਏ ਕਿ ਜੋ ਇੰਟਰਨੈਸ਼ਨਲ ਜੋ ਆਮ ਸੇਇੰਗ ਇਟ ਰਾਈਟ ਜੋ ਹੁਣ ਪੋਸਟ ਗ੍ਰੈਡ ਵਰਕ ਪਰਮਿਟ ਹੋਲਡਰਸ ਹੈਗੇ ਨੇ ਇਵੈਂਚੁਅਲੀ ਉਹਨਾਂ ਦਾ ਸਟੇਟਸ ਐਕਸਪਾਇਰਸ ਹੋਣ ਤੋਂ ਬਾਅਦ ਉਹ ਵਾਪਸ ਜਾਣ ਨੂੰ ਤਿਆਰ ਹੈਗੇ ਨੇ ਇਹ ਗਵਰਨਮੈਂਟ ਦਾ ਸੋਚ ਆ ਜੋ ਰਿਐਲਿਟੀ ਬਣੂਗੀ ਆਈ ਡੋਂਟ ਐਕਚੁਅਲੀ ਨੋ ਯੂ ਆਰ ਰਾਈਟ ਇਹ ਲਾਈਨ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਦੇ ਥੱਲੇ ਵੀ ਲਿਖੀ ਹੁੰਦੀ ਹੈ ਕਿ ਯੂ ਮਸਟ ਲੀਵ ਦ ਕੰਟਰੀ ਆਫਟਰ ਦਿਸ ਡੇਟ ਪਰ ਇਹ ਇੱਕ ਸਰਕਾਰ ਦੀ ਐਕਸਪੈਕਟੇਸ਼ਨ ਹੈ ਐਂਡ ਸਾਡੇ ਕੋਲ ਕੋਈ ਇੱਦਾਂ ਦਾ ਟੂਲ ਨਹੀਂ ਹੈ ਕੈਨੇਡਾ ਦੇ ਵਿੱਚ ਕਿ ਇਹ ਦੱਸਿਆ ਜਾ ਸਕੇ ਕਿ ਜਿਹੜਾ ਵਿਅਕਤੀ ਇਸ ਵੇਲੇ ਕੈਨੇਡਾ ਤੋਂ ਬਾਹਰ ਟਰੈਵਲ ਕਰ ਰਿਹਾ ਉਹ ਸਟੂਡੈਂਟ ਸੀ PR ਸੀ ਸਿਟੀਜ਼ਨ ਸੀ ਉਹ ਪੱਕਾ ਚੱਲਾ ਆ ਉਹਦਾ ਪਰਮਿਟ ਐਕਸਪਾਇਰ ਹੋਇਆ ਇੱਦਾਂ ਦਾ ਕੋਈ ਟੂਲ ਨਹੀਂ ਹੈਗਾ ਮੈਨੂੰ ਲੱਗਦਾ ਤਾਂ ਕਰਕੇ ਵੀ ਜਿਹੜੀ ਪਾਪੂਲੇਸ਼ਨ ਹੈ ਟੈਂਪਰੇਰੀ ਫੋਰ ਵਰਕਰਸ ਦੀ ਜਿਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਨੇ ਉਹਨਾਂ ਦੇ ਨੰਬਰ ਤਾਂ ਹੈ ਵੀ ਨਹੀਂ ਇਸ ਵੇਲੇ Well, it's interesting because I don't know if I 100% agree. ਸ਼ਾਇਦ ਇੱਕ ਟੂਲ ਤਾਂ ਨਹੀਂ ਹੈਗੇ but multiple tools ਜ਼ਰੂਰ ਹੈਗੇ ਨੇ ਉਹਨਾਂ ਦੇ ਕੋਲ for example immigration and CBSA ਦੇ ਨਾਲ ਮਤਲਬ ਇੱਕ collaboration ਬਣਦੀ ਆ ਪਰ ਜਦ ਬਹੁਤ ਰੀਸੈਂਟਲੀ ਉਹਨਾਂ ਨੇ ਇੱਕ ਨਵਾਂ ਪਾਲਿਸੀ ਸ਼ੁਰੂ ਕੀਤਾ ਸੀ ਕਿ ਜੋ ਵੀ ਬੰਦੇ including Canadians and non-Canadians ਜੋ ਵੀ ਬੰਦੇ ਹੁਣ ਬਾਹਰ ਜਾ ਰਹੇ ਨੇ ਐਨੀ ਟਾਈਮ ਵਕੇਸ਼ਨ ਵਾਸਤੇ ਕਦੇ ਉਹ ਵਿਜ਼ਿਟ ਕਰਨ ਵਾਸਤੇ ਜਾ ਰਹੇ ਨੇ ਵਟਐਵਰ ਦ ਰੀਜ਼ਨ ਮੇ ਬੀ ਜਦੋਂ ਵੀ ਉਹ ਨਿਕਲਦੇ ਨੇ ਉਹਦਾ ਇੱਕ ਹੁਣ ਰੈਕਡ ਬਣਦੀ ਆ that's the first piece. Now ਦੂਜੀ ਸਾਈਡ ਤੇ ਇਮੀਗ੍ਰੇਸ਼ਨ ਕੋਲ UCI ਨੰਬਰਸ ਵੀ ਹੈਗੇ ਨੇ ਐਂਡ ਉਹ UCI ਨੰਬਰਸ ਹਰ ਬੰਦੇ ਦੇ ਕੋਲ ਮੇਰੇ ਕੋਲ ਵੀ ਇੱਕ ਹੈਗਾ ਬਟ ਹਰ ਬੰਦੇ ਦਾ UCI ਨੰਬਰ ਉਹਨਾਂ ਦਾ ਹੁਣ ਟਰੈਕਿੰਗ ਨੰਬਰ ਬਣ ਜਾਂਦੀ ਆ ਐਂਡ ਤੀਜੀ ਗੱਲ ਹੈਗੀ ਕਿ ਉਹ ਉਹਨਾਂ ਦੇ ਕੋਲ ਆਮ ਸ਼ੋਰ ਸਿਸਟਮ ਦੇ ਵਿੱਚ ਡਾਟਾ ਤਾਂ ਹੈਗਾ ਕਿ ਕਿੰਨੇ ਪੋਸਟ ਗ੍ਰੈਡ ਵਰਕ ਪਰਮਿਟਸ ਉਹਨਾਂ ਨੇ ਇਸ਼ੂ ਕੀਤਾ ਕਿਸ ਬੰਦੇ ਨੂੰ ਮਿਲਾ you just have to follow the UCI ਤਾਂ to me it's kind of simple ਕਿ ਤੁਸੀਂ ਬਸ UCI ਨੰਬਰ ਟਰੈਕ ਕਰਕੇ with CBSA's help ਤੁਸੀਂ ਦੇਖ ਸਕਦੇ ਨੇ ਕਿ ਕੌਣ ਬਾਹਰ ਚਲੇ ਗਏ ਹੁਣ ਇਹ ਵੀ ਦੇਖ ਸਕਦੇ ਨੇ ਕਿ ਕਿਹਨੇ ਆਪਣਾ ਸਟੇਟਸ ਚੇਂਜ ਕਰਵਾਇਆ maybe through closed work permit maybe ਉਹਨਾਂ ਨੇ visitor record ਬਣਾਇਆ I just want to stay here for 1-2 more months on a visitor record ਜੋ ਵੀ ਗੱਲ ਆ right ਸ਼ਾਇਦ ਕਿਸੇ ਦਾ I don't know life circumstances change ਹੋ ਗਏ ਉਹਦਾ ਵਿਆਹ ਹੋ ਗਿਆ who knows so immigration ਕੋਲ definitely different tools ਤਾਂ ਹੈਗੇ ਨੇ ਉਹ ਦੇਖ ਸਕਦੇ ਨੇ what I don't know ਕਿ ਉਹ ਇਹ ਸਾਰੇ ਗੱਲਾਂ ਨੂੰ ਕਿੱਦਾਂ ਹੁਣ ਇੱਕ combination ਕਰਕੇ ਉਹ ਮੈਨੇਜ ਕਿੱਦਾਂ ਕਰਾਂਗੇ
ਸੋ ਜਤਨ, ਜਿਹੜੀ ਇੱਕ ਹੋਰ ਗੱਲ ਆਉਂਦੀ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਇਮੀਗ੍ਰੇਸ਼ਨ ਇਜ਼ ਬੈਡ ਫॉर ਕੈਨੇਡਾ ਨਾਓ, ਜ਼ਿਆਦਾ ਇਮੀਗ੍ਰੈਂਟ ਆ ਗਏ, ਇੱਦਾਂ ਦੀਆਂ ਗੱਲਾਂ ਹੁੰਦੀਆਂ। ਈਵਨ ਕਿ ਜਦੋਂ ਅਸੀਂ ਵੀ ਇਹ ਗੱਲਾਂ ਕਰਦੇ ਹਾਂ, ਮੇਨ ਸਟਰੀਮ ਕਮਿਊਨਿਟੀ ਵੀ ਇਹ ਗੱਲਾਂ ਕਰਦੀ ਹੈ, ਪਰ ਜਦੋਂ ਅਸੀਂ ਬਾਹਰ ਨਿਕਲਦੇ ਹਾਂ, ਘਰੋਂ ਬਾਹਰ ਨਿਕਲਦੇ ਹਾਂ, ਤਾਂ ਜਿਹੜੇ ਦੂਸਰੇ ਲੋਕ ਆ, ਖਾਸ ਕਰਕੇ ਮੇਨ ਸਟਰੀਮ ਕਮਿਊਨਿਟੀਜ਼, ਉਹ ਸਾਨੂੰ ਐਜ਼ ਇਮੀਗ੍ਰੈਂਟ ਹੀ ਦੇਖਦੇ ਆ। ਹੁਣ ਨਾ ਤੁਹਾਡੇ ਚਿਹਰੇ 'ਤੇ ਲਿਖਿਆ ਹੈ ਕਿ ਤੁਸੀਂ ਇੱਥੋਂ ਦੇ ਬੋਰਨ ਬਰੌਟ ਅਪ ਆ, ਨਾ ਮੇਰੇ ਚਿਹਰੇ 'ਤੇ ਲਿਖਿਆ ਕਿ ਮੈਂ ਇੰਟਰਨੈਸ਼ਨਲ ਸਟੂਡੈਂਟ ਸੀ ਜਾਂ ਮੈਂ ਕਦੋਂ ਕੈਨੇਡਾ ਆਇਆ। ਹਾਊ ਡੂ ਯੂ ਲੁੱਕ ਐਟ ਇਟ? ਤੁਸੀਂ ਲਾਸਟ ਵੀਕ ਕਿਸੇ ਇਵੈਂਟ 'ਤੇ ਵੀ ਗਏ ਸੀ ਜਿੱਥੇ ਰੇਸਿਜ਼ਮ ਦੀ ਗੱਲਬਾਤ ਹੋਈ ਸੀ। Yeah, you know what? ਅੱਜ ਕੱਲ੍ਹ ਹੁਣ ਆਈ ਥਿੰਕ ਪੂਰਾ ਕੈਨੇਡਾ ਦੇ ਵਿੱਚ ਕਾਫੀ ਇਹ ਇਵੈਂਟਸ ਹੋ ਰਹੇ ਨੇ। ਲਾਸਟ ਵੀਕ ਜਿਹਦਾ ਰੈਫਰੈਂਸ ਤੁਸੀਂ ਕੀਤਾ ਸੀ, it was actually held by the Globe and Mail, and Globe and Mail basically ਪੂਰਾ ਨੈਸ਼ਨਲ ਟੂਰ ਹੁਣ ਕਰ ਰਹੇ ਨੇ। ਐਂਡ ਉਹਨਾਂ ਦਾ ਮੇਨ ਫੋਕਸ ਇਹ ਹੈਗਾ ਕਿ ਸਾਡੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਕਾਫੀ ਦੂਜੇ ਸਿਸਟਮਸ ਵੀ, ਕ੍ਰਿਮੀਨਲ ਜਸਟਿਸ, ਉਹ ਵੀ ਗੱਲਾਂ ਹੋਏ ਸੀ, ਬਟ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਜੇ ਇੱਦਾਂ ਹੁਣ ਕੋਈ ਰੇਸਿਜ਼ਮ, ਐਂਟੀ ਇਮੀਗ੍ਰੇਸ਼ਨ ਸੈਂਟੀਮੈਂਟ, ਇਹ ਹੁਣ ਗੱਲਾਂ ਸ਼ੁਰੂ ਹੋ ਰਹੇ ਨੇ, ਤਾਂ ਇਹਨੂੰ ਕਿੱਦਾਂ ਮੈਨੇਜ ਕਰਨਾ ਚਾਹੀਦਾ? Because I believe that Canada without immigrants we're nothing. It's just the reality. Kado main idda sochna ki it's maybe about better control versus emotions. And I agree that pichhe saalon vich immigration da jo management hoya, jo direction unhone banwaya, it was a good idea कि ਅਸੀਂ ਇੱਕ ਤਰੀਕੇ ਨਾਲ ਇਮੀਗ੍ਰੇਸ਼ਨ ਨੂੰ ਹੋਰ ਬਣਾਉਣਾ ਚਾਹੀਦਾ। ਬਟ ਐਟ ਦ ਸੇਮ ਟਾਈਮ ਉਹਦਾ ਸਟ੍ਰੈਟਜੀ ਕੀ ਸੀ? ਐਂਡ ਆਈ ਡੋਂਟ ਨੋ ਇਫ ਦੈਟ ਵਾਸ ਪ੍ਰੋਪਰਲੀ ਮੈਨੇਜਡ। ਦੈਟਸ ਵਾਸ ਕੰਟਰੋਲ। ਹੁਣ ਜੋ ਪਾਲਿਸੀਜ਼ ਆ ਰਹੇ ਨੇ, ਇਨ ਮਾਈ ਓਪੀਨੀਅਨ, ਉਹ ਪਾਲਿਸੀਜ਼ ਐਟ ਲੀਸਟ ਇੱਕ ਪ੍ਰੋਪਰ ਡਾਇਰੈਕਸ਼ਨ ਹੁੰਦੇ ਨੇ ਪੂਰਾ ਦੁਨੀਆ ਵਿੱਚ। ਇਨ ਦ ਪਾਸਟ, and when ਜਦੋਂ ਮੈਂ past ਦੀ ਗੱਲ ਕਰਦਾ, I'm talking about ਪਿਛਲੇ ਜੋ 5 ਸਾਲ ਹੈਗੇ, let's say COVID to 2024, ਗੱਲ ਜੇ ਤੁਸੀਂ PR ਚਾਹੁੰਦੇ ਸੀ, ਉਹ ਰਾਸਤਾ ਕਾਫੀ ਕਲੀਅਰ ਸੀ। It was predictable, right? ਇੱਥੇ ਸਟੱਡੀਜ਼ ਕਰਕੇ, ਕੰਮ ਕਰਕੇ, PNP most of the time, ਜਾਂ even express entry, ਉਹਦੇ points ਵੀ ਕਾਫੀ ਘੱਟ ਹੈਗੇ ਸੀ। But then all of a sudden 2024 ਦੇ ਵਿੱਚ ਇਹ policies ਦੇ ਵਿੱਚ ਬਹੁਤ ਵੱਡੇ changes ਸ਼ੁਰੂ ਹੋ ਗਏ ਸੀ। ਐਂਡ ਗੱਲ ਇਹ ਸੀ ਕਿ ਉਹ ਪਾਲਿਸੀਜ਼ ਦਾ ਜੋ ਮਾਰਕੀਟਿੰਗ, ਲੈਟਸ ਜਸਟ ਸੇ ਮਾਰਕੀਟਿੰਗ ਗਵਰਨਮੈਂਟ ਤੋਂ ਜੋ ਅਨਾਊਂਸਮੈਂਟਸ ਹੋਏ ਸੀ, they did not do a good job of managing ਕਿ ਉਹ ਪਾਲਿਸੀਜ਼ ਦਾ ਰੀਜ਼ਨਸ ਕੀ ਹੈਗੇ ਸੀ, ਕਿ ਉਹਨਾਂ ਨੇ ਕਿੰਨਾ ਸੋਚ ਲਗਾਇਆ ਪਾਲਿਸੀਜ਼ ਦੇ ਪਿੱਛੇ। ਕਾਫੀ ਜੋ ਪਾਲਿਸੀਜ਼ ਦੀ ਅਨਾਊਂਸਮੈਂਟਸ ਹੋਏ ਸੀ, at least as far as I understand, ਇੰਨਾ ਜ਼ਿਆਦਾ ਸਟੇਕ ਹੋਲਡਰਸ ਨਾਲ ਗੱਲਾਂ ਵੀ ਨਹੀਂ ਹੋਏ ਸੀ। And it was just a quick change. I'm sure ਜੋ ਵੀ at least ਇਸ field ਦੇ ਵਿੱਚ ਕੰਮ ਕਰਦੇ ਨੇ, ਉਹ ਜਾਣਦੇ ਨੇ ਕਿ ਮੈਂ ਕਿਸ ਗੱਲ ਦਾ ਕਰ ਰਿਹਾ। In 2024, it felt like almost ਹਰ 2 ਮਹੀਨੇ new policy. And then eventually January ਵਿੱਚ ਉਹਨਾਂ ਨੇ study ਦਾ ਵੱਡੇ changes ਬਣਾਏ ਸੀ this year, 2025. Temporary foreign workers ਦਾ ਵੱਡੇ changes ਬਣੇ ਸੀ. They started cancelling certain programs. ਹੁਣ ਉਹ ਪ੍ਰੋਸੈਸਿੰਗ ਟਾਈਮਸ ਦੀ ਗੱਲ ਕਰ ਰਹੇ ਨੇ, ਫਿਰ ਅਸਾਈਲਮ ਕੇਸਿਸ ਦਾ ਇਹ ਖਬਰ ਨਿਕਲ ਗਿਆ। It basically became a feeding. At least ਜੋ ਬੰਦੇ ਹੁਣ ਸੋਚਦੇ ਨੇ ਕਿ ਹੁਣ ਇਮੀਗ੍ਰੇਸ਼ਨ ਕੈਨੇਡਾ ਵਿੱਚ ਨਹੀਂ ਹੋਣਾ ਚਾਹੀਦਾ, ਆਪਣੇ ਕਮਿਊਨਿਟੀ ਦੇ ਵਿੱਚ ਵੀ ਇਹ ਸੋਚਾ ਹੈਗੇ ਨੇ, ਰਾਈਟ? ਨਾ ਕਿ ਸਾਰੇ ਨਾਨ ਸਾਊਥ ਏਸ਼ੀਅਨਸ ਸਾਰੇ ਗੱਲਾਂ ਕਰ ਰਹੇ ਨੇ, ਆਪਣੇ ਕਮਿਊਨਿਟੀ ਵਿੱਚ ਵੀ ਇਹ ਗੱਲਾਂ ਹੋ ਰਹੇ ਨੇ। So the issue is ਕਿ proper execution ਤੋਂ ਬਿਨਾਂ, of course, ਜੋ ਲੋਕ immigration ਨੂੰ blame ਕਰਦੇ ਨੇ, ਉਹਨਾਂ ਨੂੰ ਹੋਰ, let's say, fuel ਹੁਣ ਮਿਲ ਗਿਆ ਇਸ ਗੱਲ ਦੇ ਉੱਤੇ। It is important ਕਿ immigration ਇਸ ਦੇਸ਼ ਵਿੱਚ at least ਇੱਕ tool ਹੋਣਾ ਚਾਹੀਦਾ ਜਿਹਦੇ ਨਾਲ ਅਸੀਂ proper communities, proper economy, proper societies ਅਸੀਂ ਬਣਾ ਸਕਦੇ ਨੇ। I don't think anyone disagrees with that. Yeah. But ਹੁਣ ਇਹ ਗੱਲ ਉਸ point ਤੱਕ ਪਹੁੰਚ ਗਿਆ ਜਿੱਥੇ ਲੋਕ ਆਰਾਮ ਨਾਲ TikTok ਤੇ videos ਤੇ Instagram videos ਤੇ in person racist ਗੱਲਾਂ ਕਰਨ ਨੂੰ ਤਿਆਰ ਹੈਗੇ ਨੇ comfortably. ਉਹਨਾਂ ਨੂੰ they're not thinking anymore. ਉਹ ਸੋਚਦੇ ਕਿ ਹਰ immigrant ਨੂੰ ਅਸੀਂ ਨਿਕਾਲਣਾ ਚਾਹੁੰਦੇ ਨੇ। ਉਹੀ ਜਦੋਂ ਕੋਈ ਵੀ ਪੋਸਟ ਸੋਸ਼ਲ ਮੀਡੀਆ ਤੇ ਪਾਈ ਹੋਵੇ,
ਉਹ ਇਮੀਗ੍ਰੈਂਟ ਲੱਗਦਾ ਹੋਵੇ ਦੇਖਣ ਨੂੰ, Right. ਕਿਸੇ ਵੀ ਕੰਟਰੀ ਦਾ ਹੋਵੇ, ਦੇਖਣ ਨੂੰ ਉਹ ਇਮੀਗ੍ਰੈਂਟ ਲੱਗਦਾ ਹੋਵੇ ਤਾਂ ਉਹਦੇ ਥੱਲੇ ਕਮੈਂਟਸ ਦੀ ਝੜੀ ਲੱਗ ਜਾਂਦੀ ਆ, ਡਿਪੋਰਟ ਦੈਮ 100%. ਇਹ ਕਿੰਨੇ ਕੁ ਰਿਸੋਰਸਿਸ ਕੈਨੇਡਾ ਦੇ ਕੋਲ ਹੈਗੇ ਆ ਕਿ ਇਹ ਡਿਪੋਰਟ ਕਰ ਸਕੇ, ਤੇ ਟੈਕਸ ਪੇਅਰਸ ਦੀ ਮਨੀ ਕਿੰਨੀ ਕੁ ਲੱਗਦੀ ਹੈ ਜਦੋਂ when it comes to deportation? I don't know the exact dollar, but what I do know is like last year, let's say, one of the deportation numbers maybe 13-15,000 tak pahunche si 2024. Is saal 20,000 keh rahe ne, 20,000 people. And ਉਹਨਾਂ ਨੂੰ 35 CBSA ਜੋ deportations manage ਕਰਦੇ ਨੇ, CBSA ਨੂੰ $35 million funding ਮਿਲਿਆ ਸੀ, is specifically for removals and enhancing some border supports. And that's temporary funding. Yeah. ਉਹ next year ਖਤਮ ਹੋਣਾ. ਹਾਂਜੀ. So I don't know ਕਿ ਖਰਚੇ ਕਿੰਨਾ ਹੁੰਦੇ ਨੇ, but definitely it's not cheap. ਹਰ ਬੰਦੇ ਨੇ ਜੋ ਉਹ ਨਿਕਾਲਣ ਦੀ ਕੋਸ਼ਿਸ਼ ਕਰਦੇ ਨੇ. Sometimes it's expensive because specific situations which CBSA the responsibility bandi hai ke ek do bande deportee de naal bhejna pauga just to fly and then return. So there be taxpayer de kharche hunde ne. Je koi cooperate nahi karan tayar hai ne, usually government apne aap ticket kharid de ne. Right, definitely ਜੋ ਬੰਦੇ ਬਾਅਦ ਨੂੰ ਵਾਪਸ ਆਉਣਾ ਚਾਹੁੰਦੇ ਨੇ ਉਹਨਾਂ ਦਾ $1,500 ਦਾ ਬਿੱਲ ਬਣਦੇ ਆ ਕਿ ਤੁਸੀਂ ਇਹ ਟਿਕਟ ਦਾ ਖਰਚੇ ਦੇਣ ਤੋਂ ਪਹਿਲਾਂ ਤੁਸੀਂ ਨਵਾਂ ਐਪਲੀਕੇਸ਼ਨ ਇੱਥੇ ਬਣਾ ਸਕਦੇ ਨੇ, ਵਿਜ਼ਿਟਰ ਵੀਜ਼ਾ ਜਾਂ ਜੋ ਵੀ ਗੱਲ ਹੁੰਦਾ down the road, right, in years. But it's not cheap, that's for sure. ਐਂਡ ਜਿਹੜੇ US ਦੇ ਵਾਈਸ ਪ੍ਰੈਜ਼ੀਡੈਂਟ ਹੈ JD Vance, ਉਹ ਕਹਿੰਦੇ ਕਿ ਇਮੀਗ੍ਰੇਸ਼ਨ ਕਰਕੇ ਕੈਨੇਡਾ ਦੇ ਪੋਲੀਟੀਸ਼ੀਅਨਸ ਆ ਜਿਹੜੇ, ਉਹਨਾਂ ਨੇ ਇਮੀਗ੍ਰੇਸ਼ਨ ਦੇ ਨਾਲ ਲਿਵਿੰਗ ਸਟੈਂਡਰਡਸ ਡਾਊਨ ਕਰਤੇ ਕੈਨੇਡਾ ਦੇ. Yeah, like I mean it's fueling the same idea, right? Naturally ਸਾਡੇ ਹੁਣ ਕੈਨੇਡਾ ਵਿੱਚ ਸਭ ਤੋਂ ਵੱਡਾ ਗੱਲ tariffs ਦਾ ਹੈਗਾ, I would say, and then immigrations may be top 2, top 3. But ਸ਼ਾਇਦ you know in a hope ਕਿ ਉਹ ਇੱਥੇ ਵੀ ਥੋੜਾ ਜਿਹਾ ਹੋਰ issues ਬਣਾ ਸਕਦੇ ਨੇ, it's part of their negotiations on tariffs ਕਿਉਂਕਿ ਇੱਥੇ ਅਸੀਂ ਕਹਿੰਦੇ ਕਿ ਸਾਡਾ ਜੋ ਵੀ ਇੱਥੇ ਕੈਨੇਡਾ ਵਿੱਚ economic downturn ਬਣ ਰਿਹਾ, ਜੋ ਵੀ ਸ਼ਾਇਦ recession ਹੁਣ ਬਣ ਰਿਹਾ ਇੱਥੇ, it's because of tariffs. ਉਹ ਕਹਿੰਦੇ ਨੇ they're trying to cause more issues for us socially. So I'm not surprised, especially ਜੇ ਅਸੀਂ US immigration policy ਦੇਖਦੇ ਨੇ ਕਿ ਉਹਨਾਂ ਦਾ ਉੱਥੇ ਸੋਚ ਕੀ ਹੁੰਦਾ immigration ਦੇ ਉੱਤੇ. ਮੇਰੇ ਕੋਲ ਕਾਫੀ colleagues ਹੈਗੇ ਨੇ US ਦੇ ਵਿੱਚ ਜੋ ਬਹੁਤ like litigation ਇਸ ਕੰਮ ਦੇ ਵਿੱਚ ਬਹੁਤ busy ਰਹਿੰਦੇ ਨੇ, and I can tell you I have WhatsApp groups and ਅਸੀਂ every day ਮੈਨੂੰ ਇੱਦਾਂ ਲੱਗਦਾ ਕਿ ਇੱਕ ਨਵਾਂ policy ਹੁਣ ਉਹ ਸ਼ੁਰੂ ਕਰ ਰਹੇ ਨੇ US ਦੇ ਵਿੱਚ deportation ਦੇ ਬਾਰੇ ਜਾਂ ਜੋ ਵੀ non-American citizens ਹੈਗੇ ਨੇ ਉਹਦੇ ਬਾਰੇ, H-1B, right, like all these changes ਅਸੀਂ ਬਹੁਤ ਵਧੀਆ ਜਾਂਦੇ ਨੇ. So to me it's okay if ਜੇ ਉਹਨਾਂ ਦਾ ਹੁਣ ਪ੍ਰਾਇੋਰਟੀ ਇੱਦਾਂ ਬਣ ਗਿਆ ਕਿ ਸਾਡੇ policies ਵਿੱਚ ਸਾਡੇ ਜੋ ਵੀ issues ਹੈਗੇ ਨੇ ਉਹਨਾਂ ਨੂੰ poke ਕਰਨਾ ਚਾਹੁੰਦੇ ਨੇ, they can do that, right? ਉਹਨਾਂ ਦਾ ਆਪਣਾ negotiation tactics ਹੁੰਦੇ ਨੇ as well. And Bill C-12. Yeah, big one. It's been the big one since I think Mark Miller. Yeah. ਉਹ ਤੋਂ ਬਾਅਦ ਹੁਣ C-12 ਜਿਹੜਾ ਬਿੱਲ ਲੈ ਕੇ ਆ ਰਹੀ ਹੈ ਸਰਕਾਰ, ਇਟਸ ਕਾਫੀ ਸਟ੍ਰਿਕਟ ਆ ਇਮੀਗ੍ਰੇਸ਼ਨ ਨੂੰ ਲੈ ਕੇ. ਤੁਹਾਡਾ ਓਵਰਆਲ ਰਿਐਕਸ਼ਨ ਕੀ ਹੈ? ਐਂਡ ਕੰਜ਼ਰਵੇਟਿਵਸ ਵੱਲੋਂ ਕਈ ਇਹਦੇ ਵਿੱਚ ਅਮੈਂਡਮੈਂਟਸ ਪ੍ਰਪੋਜ਼ ਕੀਤੀਆਂ ਗਈਆਂ ਐਂਡ ਕਈ ਅਮੈਂਡਮੈਂਟਸ ਉਹ ਅਪਰੂਵ ਵੀ ਹੋ ਗਈਆਂ ਬਿੱਲ C-12 ਦੇ ਵਿੱਚ. Let's understand a couple things. So Bill C-12, actually, one of the origin story hai Bill C-2, Stronger Borders Act. And Bill C-2, the which coffee departments the involvement see, not just immigration, privacy, intellectual property, security. The coffee jageh hai see. Departments, jinna the involvement see. Now, because Bill C-2 the hun jo kafi vadda hun announcement hai kafi vadda changes hai ne. ਸਰਕਾਰ ਨੇ ਇਹ ਸੋਚਿਆ ਕਿ ਚਲੋ ਅਸੀਂ ਬਿੱਲ C-12 ਸ਼ੁਰੂ ਕਰ ਦਿੰਦੇ ਜੋ ਬਸ ਇਮੀਗ੍ਰੇਸ਼ਨ ਦੇ ਉੱਤੇ ਫੋਕਸ ਬਣ ਜਾਂਦੀ ਹੈ. ਇਮੀਗ੍ਰੇਸ਼ਨ, ਲੈਟਸ ਸੇ border security. So Bill C-12, I guess Bill C-2, let's say going into the summer, ਕਾਫੀ ਖਬਰ ਹੁਣ ਸ਼ੁਰੂ ਹੋ ਰਹੀ ਸੀ, ਕਾਫੀ ਗੱਲਾਂ ਹੁਣ ਸ਼ੁਰੂ ਹੋ ਰਹੀ ਸੀ, and then it slowed down, and then basically September, October, when Bill C-12 the ਗੱਲਾਂ
ਗੱਲੇ ਦੇ ਉੱਤੇ ਹੁਣ ਸ਼ਿਫਟ ਹੋ ਗਏ ਸੀ ਸੋ Bill C-12 basically the matlab ਇਹ ਹੈਗੀ ਆ at least from my perspective and 2-3 ਹਫ਼ਤੇ ਪਹਿਲੇ ਸਾਡੇ ਜੋ ਟੀਮ ਹੈਗੇ ਨੇ National Canadian Bar Association ਜੋ National Immigration Section ਹੈਗੀ ਆ ਉਹਦਾ ਹੁਣ ਮੈਂ ਚੇਅਰ ਇਸ ਸਾਲ ਦੇ ਲਈ but ਅਸੀਂ 2-3 ਹਫ਼ਤੇ ਪਹਿਲੇ actually standing committee ਦੇ ਸਾਹਮਣੇ ਗਏ ਸੀ ਅਸੀਂ 2 ਬੰਦੇ ਨੂੰ ਭੇਜਿਆ ਸੀ and standing committee ਤੇ ਅਸੀਂ witness testimony ਦਿੰਦੇ ਨੇ ਮਤਲਬ ਸਾਡਾ ਹੁਣ policy position ਕੀ ਬਣਦੀ ਆ And so generally speaking, C-12 ਦੇ ਵਿੱਚ 2-3 ਗੱਲਾਂ ਹੈਗੇ ਨੇ ਜਿਹਦੇ from our perspective change ਹੋਣਾ ਚਾਹੀਦਾ C-12 ਦੇ ਵਿੱਚ ਇਹ ਸਰਕਾਰ suggest ਕਰ ਰਹੇ ਨੇ ਕਿ government ਨੂੰ ਪੂਰਾ like let's say ਹੱਕ powers ਹੋਣਾ ਚਾਹੀਦਾ ਕਿ ਜਦੋਂ ਵੀ ਉਹ ਕਹਿ ਰਹੇ ਨੇ ਕਿ public interest ਦੇ ਵਿੱਚ ਸਾਨੂੰ ਪਤਾ ਨਹੀਂ ਕਿ public interest ਦਾ ਮਤਲਬ ਕੀ ਹੁੰਦਾ but generally speaking ਜੇ ਸਰਕਾਰ ਨੂੰ ਲੱਗੇ ਕਿ it's in the public interest ਉਹ ਪੂਰਾ applications, documents, work permits ਜੋ ਵੀ ਗੱਲਾਂ ਉਹ cancel ਕਰ ਸਕਦੇ ਨੇ and that's very unique ਦੂਜੀ ਗੱਲ ਹੈਗੀ ਹੈ refugees ਦੇ ਉੱਤੇ now ਉਹ ਕਹਿ ਰਹੇ ਨੇ ਕਿ at least as it stands today now I'll talk about the recommendations after but ਕਿ ਜੇ ਤੁਸੀਂ refugee claim ਬਣਾਉਣਾ ਚਾਹੁੰਦੇ ਨੇ ਕੈਨੇਡਾ ਵਿੱਚ I think ਸਭ ਤੋਂ ਮੇਨ ਗੱਲ ਇਹ ਹੈਗੀ ਕਿ ਜੇ ਤੁਸੀਂ ਹੁਣ ਜੂਨ 2020 ਤੋਂ ਬਾਅਦ ਕੈਨੇਡਾ ਵਿੱਚ ਆਏ ਨੇ ਐਂਡ ਪੂਰਾ 1 ਸਾਲ ਖਤਮ ਹੋ ਗਿਆ ਮਤਲਬ ਹੈ ਮੇਬੀ ਇਟਸ 1 year and 1 day ਉਸ ਤੋਂ ਬਾਅਦ ਤੁਸੀਂ ਰੈਫਿਊਜੀ ਕਲੇਮ ਨਹੀਂ ਬਣਾ ਸਕਦੇ ਨੇ ਕੈਨੇਡਾ ਵਿੱਚ ਸੋ ਫॉर ਐਗਜ਼ਾਮਪਲ ਜੇ ਤੁਸੀਂ ਹੁਣ ਕੈਨੇਡਾ ਪਹਿਲੀ ਵਾਰ ਛੋਟੇ ਬੱਚੇ ਹੋਣ ਕੇ ਆਏ ਨੇ right let's say in 2015 for vacation ਫਿਰ ਬਾਅਦ ਚ ਤੁਸੀਂ ਹੁਣ ਵਾਪਸ ਆ ਗਏ you cannot make a refugee claim ਉਹ ਪੂਰਾ responsibility ਇੱਕ ਦੂਜਾ system ਤੇ ਹੁਣ shift ਹੋ ਜਾਂਦੀ ਆ it's called the pre-removal risk assessment but basically ਉਹਦਾ ਮਤਲਬ ਇਹ ਹੈਗਾ ਕਿ ਤੁਹਾਡਾ ਹੁਣ deportation ਹੋ ਰਿਹਾ ਪਰ ਹੁਣ ਤੋਂ ਪਹਿਲੇ ਇੱਕ ਮੌਕਾ ਮਿਲੇਗਾ ਜਿੱਥੇ ਤੁਸੀਂ ਆਪਣਾ risks ਅੱਗੇ ਸਰਕਾਰ ਦੇ ਸਾਹਮਣੇ ਤੁਸੀਂ review ਵਾਸਤੇ ਰਖਵਾ ਸਕਦੇ ਨੇ and that is a massive problem ਕਿਉਂਕਿ ਉਹਦੇ ਵਿੱਚ ਕੋਈ hearing ਕੋਈ judge ਕੋਈ ਦੂਜੇ ਸਾਈਡ ਤੇ ਜੋ ਵਕੀਲ ਹੁੰਦੇ ਨੇ ਕਿਸੇ ਦਾ ਇਨਵੋਲਵਮੈਂਟ ਨਹੀਂ ਹੁੰਦਾ ਬਸ ਪੇਪਰ ਐਪਲੀਕੇਸ਼ਨ ਬਣ ਜਾਂਦੀ ਆ and there are many examples ਜਿੱਥੇ ਲੋਕਾਂ ਦਾ situations change ਹੋ ਜਾਂਦੇ ਨੇ I guess the other side is of course border and security and deportations ਉਹਦੇ ਵਿੱਚ ਵੀ ਕਾਫੀ ਹੁਣ strength ਦੇ ਰਹੇ ਨੇ ਕਾਨੂੰਨ ਦੇ ਵਿੱਚ ਬਹੁਤ ਜ਼ਿਆਦਾ shifts ਹੋਏ ਨੇ ਪਿਛਲੇ 2-3 ਸਾਲਾਂ ਵਿੱਚ when I talk about court cases ਤੇ ਕੁਝ ਇਦਾਂ ਦਾ ਵੀ ਹੈ ਜਿਹਦੇ ਨਾਲ ਕਿ ਤੁਸੀਂ PR ਵੀ ਵਾਪਸ ਲੈ ਸਕਦੇ ਹੋ ਕਿਸੇ ਵਿਅਕਤੀ ਦੀ ਜਦੋਂ ਵੀ ਕਿਸੇ ਦਾ PR ਤੁਸੀਂ ਲੈਣਾ ਚਾਹੁੰਦੇ ਨੇ there's always a procedure so ਜੇ ਤੁਹਾਡੇ ਕੋਲ PR ਹੈਗੇ ਨੇ ਉਹ ਵਾਪਸ ਲੈਣਾ ਚਾਹੁੰਦੇ ਨੇ as of now ਉਹਦਾ main procedure ਇਹ ਹੁੰਦਾ it doesn't matter it could be misrepresentation criminality it could be something else but at least PR ਜਿਹਦੇ ਕੋਲ PR ਹੈਗੇ ਆ ਉਹਨਾਂ ਦਾ ਕੋਲ usually procedures ਹੁੰਦੇ ਨੇ but I do agree ਕਿ ਜੇ ਅਸੀਂ language ਦੇਖਦੇ ਨੇ Bill C-12 ਦੀ it's not without possibility ਕਿ ਕਿਉਂਕਿ ਉਹਦੇ ਵਿੱਚ ਉਹਨਾਂ ਨੇ ਲਿਖਿਆ immigration documents and that means a lot of things right so sure ਸ਼ਾਇਦ ਇੱਦਾਂ ਉਸ which is a big deal but ਉਸ point ਤੱਕ ਜ਼ਰੂਰ ਉਹ explore ਤਾਂ ਕਰ ਸਕਦੇ ਨੇ when we went ਜਦੋਂ ਅਸੀਂ ਆਪਣਾ ਟੀਮ ਭੇਜਿਆ ਸੀ I think ਕਿ ਮੇਨ ਗੱਲ ਇਹ ਸੀ ਕਿ the way that Bill C-12 is written definitely ਉਹਦੇ ਵਿੱਚ constitutional challenges ਹੈਗੇ ਨੇ ਉਹਦੇ ਵਿੱਚ federal court challenges ਬਣ ਸਕਦੇ ਨੇ ਉਹਦੇ ਵਿੱਚ like it was very clear and ਜੋ conservative changes member Michelle Rempel ਨੇ suggest ਕੀਤਾ because she is shadow minister for immigration of course ਉਹਨਾਂ ਦਾ main priority ਹਮੇਸ਼ਾ ਇੱਦਾਂ ਬਣਦਾ ਕਿ immigration ਦੇ ਵਿੱਚ controls ਹੋਣਾ ਚਾਹੀਦਾ security tight ਹੋਣਾ ਚਾਹੀਦਾ strict ਹੋਣਾ ਚਾਹੀਦਾ and of course they have their position on criminality so ਮੈਨੂੰ ਕੋਈ surprise ਤਾਂ ਹੈ ਨਹੀਂ ਕਿ ਉਹਨਾਂ ਨੇ ਕੀ suggest ਕੀਤਾ and the way I understand it ਜਦੋਂ ਵੀ ਇਹ ਹੁਣ ਇਹ ਗੱਲਾਂ ਬਿੱਲ ਤੇ ਸ਼ੁਰੂ ਹੁੰਦੇ ਨੇ Bill C-12 eventually Senate ਤੇ ਕੋਲ ਜਾਣਾ ਹੈ ਫਿਰ ਵਾਪਸ ਆਉਣਾ there's a lot of rounds of debate and ਕਿਉਂਕਿ liberal government ਦੇ ਕੋਲ majority ਨਹੀਂ ਹੈਗੀ it's really about we saw with the budget right there needs to be some kind of like negotiation at least in the back so ਸ਼ਾਇਦ ਉਹਨਾਂ ਨੂੰ ਆਪਣਾ ਜੋ ਵੀ changes ਉਹ recommend ਕਰ ਰਹੇ ਨੇ
and those changes aren't surprises, but all changes shayad mil sakde ne unhon nu, and then at that point shayad it pass ho juga. And for us, we have to understand ke sada jo kaanoon hai gya immigration, the legislation, almost 20 saal hun ho gaye ਜਦੋਂ last major changes ਹੋਏ ਸੀ ਕਾਨੂੰਨ ਦੇ ਵਿੱਚ. So our legislation is a little outdated, right? ਅੱਜ parliament ਦੇ ਵਿੱਚ study ਚੱਲ ਰਿਹਾ, and it's expected to go until March next year, where basically government ਦੇਸ਼ ਦੇ ਵਿੱਚ ਸਾਰੇ stakeholders ਨੂੰ ਪੁੱਛ ਰਹੇ ਨੇ ਤੁਸੀਂ ਸਾਨੂੰ positions ਭੇਜੋ ਕਿ ਕਿੱਦਾਂ ਹੁਣ changes ਕਰਨਾ ਚਾਹੀਦਾ immigration ਕਾਨੂੰਨ ਦੇ ਵਿੱਚ, for fairness, for transparency, for security, for whatever. And it's a big task. What that means to us is ਕਿ ਕਾਨੂੰਨ ਵਿੱਚ ਸ਼ਾਇਦ ਵੱਡੇ changes ਆਵਾਂਗੇ in the new year, new legislative changes. Thank you, Jatin. Thank you very much for taking out the time for us. My pleasure.